رحیم رحمان بے نیاز بادشاہ، ذکر پاک دی عزت اور عظمت دا صدقہ علی ولی اللہ پڑھن والیاں دی حفاظت فرما، علی ولی اللہ پڑھن والیاں دی زندگی دراز فرما، علی ولی اللہ پڑھن والیاں دے رزق عزت اضافہ فرما، علی ولی اللہ پڑھن والیاں دی اولاد دے مقدر نیک فرما۔ میرے نہایت واجب المقام بزرگاں بھائیاں دا سجدہ ذکر، آقازادی اپنی بارگاہ مولا اچ قبول و منظور فرما۔ میرا اللہ، ساڈے کول لفظاں دی کمی ہے، تیری ذات دلاں دے رازاں تو واقف ہے، ساڈا کاسا چھوٹا ہے، تیری خیرات زیادہ ہے۔ اس حاضری دا اجر عظیم اپنی شان دے مطابق عطا فرما۔ سب نو زیارت کربلا نصیب فرما۔ ملک پاکستان دی حفاظت فرما، فوج پاکستان نو ثابت قدمی عطا فرما۔ وے لازمی آکھنا، میرا اللہ، نجف دے بادشاہ دی ولایت تے قائم رہن دی توفیق عطا فرما۔ جہندا جہندا دل ہے اس پاک ممبر دے وارث دا جلدی ظہور ہو جائے، صلوات با آواز۔ سارے سرداراں دی اجازت جی، بہت خوبصورت نوکری، اجازت جناب۔ مولا زندگی دے، تندرستی دے، پیر زیغم آباد شاہ صاحب مولا صحت کاملہ عطا فرمائے، بہت خوبصورت نوکری۔ جتھوں مصائب چھوڑ کے گئے، میرا دل چاہتا ہے میں اتوں فضائل شروع کراں۔ علی کی بیٹی کے خطبے نے کر دیا ثابت، علی کی بیٹی کے خطبے نے کر دیا ثابت، زبان تیغ سے تیغ زبان مؤثر ہے۔ زبان مؤثر ہے۔ کاروان توحید، مظاہرہ توحید اچ ظاہرن قید، مرزا صاحب، کاروان توحید مظاہرہ توحید اچ ظاہرن قید، سامنے تخت یزید، ادے متکبرہ بی بی کون ہے؟ آقازادی فرمایا، اما فضا ہٹ جاؤ، میں خطبہ تلاوت کراں۔ مالکہ کن فیکون دا امر من کے سیدہ فضا انج ہٹے جی میں پردہ معراج ہٹے۔ سلام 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 آدمی، زندہ باد، بسم اللہ بٹ صاحب، بسم اللہ کرو، مولا پتران دی زندگی کرے، سیدہ راضی۔ تسا حق ادا کر دیتا ہے، بی بی پاک اجر عظیمت جی میں پردائے معراج ہٹ۔ آقازادی فرمایا،
خاموش. کائنات ساکن. جنہ دے منہ بند ہن بند رہ گئے، جنہ دے کھلے ہن کھلے رہ گئے. اندر والے سا اندر، باہر والے سا باہر. پرندے جڑے پرواز کر رہے ہیں رک گئے. حیوان جنہ دے قدم زمین تو اتے ہے اتے رہ گئے، جنہ دے زمین تے ہم زمین تے رہ گئے. اونٹاں دے گلے وچ گھنٹیاں سنٹر وچ رک گئیاں. اختیار سیدہ، اختیار سیدہ. آزادی فرمایا یزید ایک گل کا جواب دے. قرآن دا دل کیڑی شے؟ سارے بچے بھی جانتے ہیں سورہ یاسین. یاسین دا دل، سورہ ہم، سورہ ہم دا دل. بسم اللہ الرحمن الرحیم، بسم اللہ الرحمن الرحیم دا دل. بے دا دل، بے دا نقطہ، بے دے نقطے دا دل، نقطے تھلے زیر. کبریائی لہجے نال عالم غیر معلمہ فرمائے یزید یاد رکھنا بسم اللہ دے نقطے تھلے جڑی زیر ہے او میں زینب. شاباش مدنی زندہ باد. سارے بولو سارے بسم اللہ دے بے دے نقطے تھلے جڑی زیر ہے او زیر بھی میں زینب ہاں، اور اس نقطے دی زینت بھی. نقطہ بھی، نقطے تھلے زیر بھی میں زینب، اور نقطے دی زینت بھی میں زینب. ایک سمندر بھیجن لگا قبر اپنی. بھٹی صاحب عقیدہ اپنا، یہ دو علماء تے مرزا جی میرا ہاتھ تھے. جنوں علی جیسا عالم عالمہ تسلیم کرے اس بی بی نو زینب آ جائے. تو ہاتھ شیعہ دا نہیں جڑا بلند نہیں، وہ ہاتھ شیعہ دا نہیں جڑا بلند نہیں. بسم اللہ بسم اللہ جیو جنوں علی جیسا عالم عالمہ تسلیم کرے. معصوم چودہ نہیں، معصوم چودہ نہیں، بندے ڈیرے دارو دانشوارو. الفاظ دی نفاست تو آشنا لوگ تشریف فرماؤ. میرا فیصلہ بات دے سامعین تے سوال ہے، اگر معصوم صرف چودہ ہیں اس بی بی نو کی منو گے جن دی پواندی چودہ بہ کے آندن تیرا شکریہ؟ توجہ ہے. اگر معصوم صرف چودہ نے اس بادشاہ نو کی منو گے جن حسین جیسا امام نو واری آخر ہے ایک واری پھر آ سات.
అవలన ఆఖరున అసతున వాక్కుల్లో నా, వాక్కుల్లో నా జే కుల్లో నా ది హద్ కోయి నహీ తే మసూమ్ ది భీ హద్ కోయి నహీ. ਜਿਹੜਾ ਮੁਹੰਮਦ ਹੋਵੇ ਮਾਸੂਮ ਹੁੰਦਾ। ਬੁਲੰਦ ਸੈਯਦ ਔਲਾ ਨੇ ਆਬਰੂ ਕੀ ਹੈ, ਫਕਤ ਜਹਾਨ ਮੇਂ ਯੇ ਦੋ ਨੇ ਜੁਸਤਜੂ ਕੀ ਹੈ। ਜਿਹੜਾ ਬੰਦਾ ਹੱਕ ਰੱਖੇਗਾ ਉਹ ਬੰਦਾ ਜਾਣੇ ਤੇ ਮੌਲਾ ਜਾਣੇ, ਫਕਤ ਜਹਾਨ ਮੇਂ ਯੇ ਦੋ ਨੇ ਜੁਸਤਜੂ ਕੀ ਹੈ। ਭਾਈ ਜੀ, ਇੱਕ ਖਾਲਿਕ ਅਕਬਰ ਔਰ ਇੱਕ ਹੈ ਜ਼ੈਨਬ, ਜਿਨ੍ਹਾਂ ਨੇ ਲਹਿਜਾ ਹੈਦਰ ਮੇਂ ਗੁਫ਼ਤਗੂ ਕੀ। ਅਭੀ ਨਹੀਂ, ਮੈਂ ਇੱਜ਼ਤ ਵਾਲੇ ਸਾਮਈਨ ਚ ਇੱਕ ਫਰਮਾਨ ਤਿਲਾਵਤ ਕਰਨਾ ਚਾਹਨਾ। ਫਰਮਾਨ ਅਕਦਸ ਤਿਲਾਵਤ ਕਰਨਾ ਚਾਹਨਾ ਔਰ ਜ਼ਮਾਨਾ ਯਾਦ ਰੱਖੇ। ਇਹ ਜਿਹੜਾ ਫਰਮਾਨ ਮੈਂ ਤਿਲਾਵਤ ਕਰਨ ਜਾ ਰਿਹਾ, ਇਹ ਅਲੀ ਦੇ ਪੁੱਤਰ ਦਾ ਨਹੀਂ, ਅਲੀ ਦੀ ਬੇਟੀ ਦਾ, ਅਲੀ ਦੇ ਪੁੱਤਰ ਦਾ ਨਹੀਂ, ਅਲੀ ਦੀ ਬੇਟੀ ਦਾ, ਅਲੀ ਦੇ ਪੁੱਤਰ ਦਾ ਨਹੀਂ, ਅਲੀ ਦੀ ਬੇਟੀ ਦਾ। ਭਰੇ ਦਰਬਾਰ ਚ ਆਕਾ ਜ਼ਾਦੀ ਫਰਮਾ, ਯਜ਼ੀਦ ਯਾਦ ਰੱਖਣਾ, ਹਮ ਵੋ ਹੈ, ਹਮ ਵੋ ਹੈ ਜਿਨ ਕਾ ਉਤਰਾ ਹੁਆ ਲਿਬਾਸ ਕੁਰਾਨ ਕਾ ਖਿਲਾਫ ਬਣ ਸਕਤਾ ਹੈ। ਤੁਹਾਡੀ ਮਾਰਫਤ ਨੂੰ ਸਲਾਮ ਹੈ। ਬਿਸਮਿਲ੍ਲਾ ਹਜ਼ੂਰੇ ਵਾਲਾ, ਬਿਸਮਿਲ੍ਲਾ ਹਜ਼ੂਰੇ ਵਾਲਾ, ਸੈਯਦਾ ਰਾਜ਼ੀ ਹੋਵਣ, ਫਾਤਿਹ ਸ਼ਾਮ ਬੀਬੀ ਕਬੂਲ ਫਰਮਾ, ਸਾਹਿਬ ਮਾਰਫਤ ਲੋਕ, ਸਾਹਿਬ ਇਰਫਾਨ ਲੋਕ, ਹਮ ਵੋ ਹੈ ਜਿਨਕਾ ਉਤਰਾ ਹੁਆ ਲਿਬਾਸ ਕੁਰਾਨ ਕਾ ਗਿਲਾਫ ਬਣ ਸਕਤਾ ਹੈ। ਅੱਲਾ ਤੁਹਾਨੂੰ ਆਬਾਦ ਰੱਖੇ। ਅੱਲਾ ਤੁਹਾਨੂੰ ਆਬਾਦ ਰੱਖੇ, ਅੱਲਾ ਤੁਹਾਨੂੰ ਵਸਦਾ ਰੱਖੇ ਜੀ। ਮਿਹਰਬਾਨੀ ਸਰ, ਮਿਹਰਬਾਨੀ ਹੋ ਸੈਯਦਾ ਰਾਜ਼ੀ ਹੋਣ, ਮਾਤਮੀਆਂ ਦੀ ਖੈਰ ਹੋਵੇ, ਅਲੀ ਉਨ ਵਲੀ ਉੱਲਾਹ ਪੜ੍ਹਨ ਵਾਲਿਆਂ ਦੀ ਖੈਰ ਹੋਵੇ। ਮੌਲਾ ਸਭ ਨੂੰ ਜ਼ਿਆਰਤ ਕਰਬਲਾ ਨਸੀਬ ਫਰਮਾ, ਮਾਲਿਕ ਸਭ ਨੂੰ ਜ਼ਿਆਰਤ ਕਰਬਲਾ ਨਸੀਬ ਫਰਮਾ। ਕਰਬਲਾ ਯੇ ਵੀ ਤੇਰੀ ਬਰਤਰੀ ਅਫਲਾਕ ਪੇ ਹੈ, ਕਰਬਲਾ ਯੇ ਵੀ ਤੇਰੀ ਬਰਤਰੀ ਅਫਲਾਕ ਪੇ ਹੈ, ਕਿਉਂ ਸਜਦਾ ਆਖਰ ਸ਼ਬੀਰ ਤੇਰੀ ਖਾਕ ਪੇ। ਮੌਲਾ ਅਲੀ ਨੂੰ ਅੱਲਾ ਤੋਂ ਵੀ ਵਧਾ ਦਿੰਦੇ ਨੇ, ਜਿਹੜਾ ਇੰਜ ਆਉਂਦਾ ਪਰਚਾ ਤੇ ਉਹਦੇ ਤੇ ਦੇਣਾ ਚਾਹੀਦਾ। ਉਹ ਤੇਰਾ ਕਿਹੜਾ ਅੱਲਾ ਹੈ ਜਿਹੜਾ ਤੂੰ ਥਰਮਾਮੀਟਰ ਨਾਲ ਨਾਪ ਲਿਆ?
کس پیمانے نال تو نعوذ باللہ من ذالک حد لب لئیے اللہ جی یہ پتہ کیوں آدھے میں تھوڑا سارے کا نوکر ہاں ان کی وجہ میں تمہیں دسا کیوں آدھے اس وجہ تو آدھے انہوں کی اپنی توحید چھوٹی ہے میری کیا اوقات حبیب رضا دی کی حیثیت مجال نہ کچھ آندا ہے نہ کچھ جاندا ہے نہ معرفت نہ عرفان سانو کی پتا علی کون ہے ہاں اپنے شعور دا تعارف کرواں گا اس علی نو حبیب رضا کتنا کو ودھائے گا جہن دے ظاہری فضائل دے پہلا رکن جہن دے ظاہری فضائل دی پہلی ابتدا اللہ دا گھر گھر اللہ دا آئے علی میں افتخار عارف صاحب افتخار عارف صاحب دا نام سنیا جی جنیاں کو بندیاں سنیا انہیں کو سمجھ بھی آئے گی جناب افتخار عارف صاحب بہت بڑے شاعر انہوں نے ایک شعر ہے میرے خدا مجھے اتنا تو معتبر کر دے میں جس مکان میں رہتا ہوں اس کو گھر کر شاباش مکان اور ہوندا ہے تے گھر اور ہوندا ہے وچ کوئی نہ ہوئے تے مکان ہوندا ہے کوئی آ کے آباد کر لوے تے پھر گھر ہوندا ہے تیرا رجب تو پہلو مکان سی گھر تیرا رجب تو بعد ہوئے بسم اللہ بابا جی مہربانی نیچر کین ناٹ بی چینج ان جی ہے نا فطرت کدی تبدیل نہیں ہوندی جڑا فطرت نو تبدیل کرے وہ حسین آدم جڑا فطرت نو اچھا امام حسین بادشاہ عرش مولا دا باسی عرش مولا دا رہن والا اگر حسین نو فرش تے رہنا پیا ریا بعد چے پہلے مولا بنایا طاہر تے طیب قدم کربلا دی زمین تے رکھیا کربلا دی زمین نو تقدیر دے لب لگے لب متحرک ہوئے کربلا دے ہتھاں چ کاسا کربلا دے ہتھاں چ کشکول کربلا دی زمین نے بارگاہ امام التجا کیتی کہ مولا بڑے بڑے نبی آئے پیغمبر آئے رسول آئے وڈے وڈے بندے آئے جنہاں کوشش کیتی ہے مینو آباد کرن دی آباد نہیں کر سکے دل دیاں گلاں دل چ رہ گئیاں مولا کی بنے گا میرا میرے بادشاہ فرمایا میری موجودگی ایسی گلاں نہ کر میں تیرے نال وعدہ کر رہا پتر بتول دا پتر بتول دا تینو میں وسنا ہے
ਤੈਨੂੰ ਮੈਂ ਵਸਣਾ ਏ ਪੁੱਤਰ ਬਤੂਲ ਦਾ ਤੈਨੂੰ ਮੈਂ ਵਸਣਾ ਏ ਮੈਂ ਫਖਰ ਮਹਿਸੂਸ ਕਰ ਰਿਹਾ ਜੇ ਮੈਂ ਤੁਹਾਨੂੰ ਸਬਕ ਸੁਣਾ ਰਿਹਾ ਜ਼ਰਾ ਤਰਾਜ਼ੂ ਹੱਥ 'ਚ ਰੱਖ ਕੇ ਅਗਲੀ ਗੱਲ ਦਾ ਵਜ਼ਨ ਕਰਿਆ ਜੇ ਅਤੇ ਇਨਸਾਫ ਕਰਿਆ ਜੇ ਪੁੱਤਰ ਬਤੂਲ ਦਾ ਤੈਨੂੰ ਮੈਂ ਵਸਣਾ ਏ ਨੂਰੀਆਂ ਨੂੰ ਤੇਰੀ ਮਿੱਟੀ ਅੱਗੇ ਮੈਂ ਝੁਕਾਣਾ ਤੈਨੂੰ ਮੈਂ ਵਸਣਾ ਏ ਨੂਰੀਆਂ ਨੂੰ ਤੇਰੀ ਮਿੱਟੀ ਅੱਗੇ ਮੈਂ ਝੁਕਣਾ ਜ਼ਮੀਨਾਂ ਦੀ ਮੌਲਾ ਕੋਈ ਵੀ ਆਬਾਦ ਨਹੀਂ ਕਰ ਸਕਿਆ ਡਰ ਕੇ ਚਲੇ ਗਏ ਨਬੀ ਪੈਗੰਬਰ ਰਸੂਲ ਆਬਾਦ ਨਹੀਂ ਕਰ ਸਕੇ ਮੈਂ ਇੱਕ ਜੰਗਲ ਮੈਂ ਇੱਕ ਦਹਿਸ਼ਤ ਕਦਾ ਜ਼ਮੀਨ ਡਰਾਕਲੀ ਜਗ੍ਹਾ ਸੱਜਾ ਹੱਥ ਕਰਬਲਾ ਦੇ ਸੀਨੇ ਤੇ ਰੱਖ ਕੇ ਮੇਰੇ ਮਾਲਕ ਫਰਮਾ ਕੋਲੋ ਤੁਰੇ ਹੱਥ ਖਾਲੀ ਨੇ ਮੇਰੇ ਬੂਹੇ ਉੱਤੇ ਬਣੇ ਖੜੇ ਹੋ ਸਵਾਲ ਮੇਰੀ ਔਕਾਤ ਤੋਂ ਜ਼ਿਆਦਾ ਦੁਆ ਮਿਲ ਗਈ ਜਿਹੜੇ ਤੇਰੇ ਡਰ ਕੋਲੋ ਤੁਰੇ ਹੱਥ ਖਾਲੀ ਨੇ ਮੇਰੇ ਬੂਹੇ ਉੱਤੇ ਬਣੇ ਖੜੇ ਹੋ ਸਵਾਲੀ ਨੇ ਉਹਨਾਂ ਸਾਰੇ ਨਬੀਆਂ ਦੀ ਲੱਜ ਨੂੰ ਬਚਣਾ ਏ ਉਹਨਾਂ ਸਾਰੇ ਨਬੀਆਂ ਦੀ ਲੱਜ ਨੂੰ ਬਚਣਾ ਏ ਉਹਨਾਂ ਸਾਰੇ ਨਬੀਆਂ ਦੀ ਲੱਜ ਨੂੰ ਬਚਣਾ ਏ ਜੰਨਤ ਤੋਂ ਵੱਧ ਕੇ ਮੈਂ ਜੰਗਲ ਸਜਾਣਾ ਮਿਹਰਬਾਨੀਆਂ ਕਿਆ ਕਹਿੰਦੇ ਹਜ਼ੂਰ ਸ਼ੇਰ ਤੇ ਭੱਟੀ ਸਾਹਿਬ ਇਹ ਵੇ ਜਿਹੜਾ ਮੈਂ ਹੁਣ ਪੜ੍ਹਨ ਲੱਗਾ ਸ਼ੇਰ ਤੇ ਇਹ ਵੇ ਜਿਹੜਾ ਫੈਸਲਾਬਾਦ ਦੇ ਸਾਮੀਨ ਦੇ ਮਿਆਰ ਦੇ ਮੁਤਾਬਕ ਹੈ ਜ਼ਮੀਨਾਂ ਦੀ ਇਹ ਬਾਦਸ਼ਾਹ ਇੰਜ ਲੱਗਦਾ ਆਬਾਦੀ ਨਾਮੁਮਕਿਨ ਹੈ ਮੌਲਾ ਮੇਰੇ ਦਿਲ ਦੀਆਂ ਗੱਲਾਂ ਦਿਲ 'ਚ ਰਹਿ ਗਈਆਂ ਮੌਲਾ ਮੇਰੀਆਂ ਹਸਰਤਾਂ ਮਿੱਟਦੀਆਂ ਜਾ ਰਹੀਆਂ ਕੋਈ ਵੀ ਆਬਾਦ ਨਹੀਂ ਕਰ ਸਕਿਆ ਨਬੀ ਆਬਾਦ ਨਹੀਂ ਕਰ ਸਕੇ ਇਤਨੀ ਜ਼ਿਆਦਾ ਬੰਜਰਾਂ ਜੋ ਮੈਂ ਨਬੀ ਆਬਾਦ ਨਹੀਂ ਕਰ ਸਕੇ ਇਤਨੀ ਜ਼ਿਆਦਾ ਬੰਜਰਾਂ ਜੋ ਨਬੀ ਆਬਾਦ ਨਹੀਂ ਕਰ ਸਕੇ ਮੇਰੇ ਬਾਦਸ਼ਾਹ ਫਰਮਾਇਆ ਅੱਜ ਅਲੀ ਦਾ ਪੁੱਤਰ ਤੇਰੇ ਨਾਲ ਵਾਅਦਾ ਪਿਆ ਕਰਦਾ ਹੀ ਤੈਨੂੰ ਮੈਂ ਆਬਾਦ ਕਰਾਂਗਾ ਨੀਰਾ ਆਬਾਦ ਨਹੀਂ ਕਰਾਂਗਾ ਅਲੀ ਦਾ ਪੁੱਤਰ ਤੇਰੇ ਨਾਲ ਵਾਅਦਾ ਪਿਆ ਕਰਦਾ ਹੈ ਜ਼ਮੀਨ ਦੀ ਮੌਲਾ ਇਤਨੀ ਜ਼ਿਆਦਾ ਬੰਜਰਾਂ ਜੋ ਨਬੀ ਆਬਾਦ ਨਹੀਂ ਕਰ ਸਕੇ ਮੇਰੇ ਮੌਲਾ ਫਰਮਾਇਆ ਮੇਰੀ ਗੱਲ ਸੁਣ ਪੁੱਤ ਅਜ਼ੀਮ ਦਾ ਮੈਂ ਖੁਦ ਵੀ ਅਜ਼ੀਮ
ਐਡੀ ਤੇ ਤੂੰ ਬੰਜਰੀ ਨਹੀਂ ਜਿਹੜਾ ਮੈਂ ਕਰੀ। ਸ਼ਾਬਾਸ਼ ਜੀਓ ਸਾਰੇ ਸਾਰੇ। ਜੀ ਦਸ ਸ਼ਬਾਨ ਉਲ ਮੁਅੱਜ਼ਮ ਹਰੀਆਂ ਵਾਲਾ ਚੌਕ ਇਮਾਮ ਬਾਰਗਾਹ ਬੂਸਤਾਨ ਸੈਯਦਾ ਪੀਪਲਸ ਕਲੋਨੀ ਫੈਸਲਾਬਾਦ ਜਨਾਬ ਹੈਦਰ ਰਿਜ਼ਵੀ ਸਾਹਿਬ ਜਨਾਬ ਸੈਯਦ ਮੁਹੰਮਦ ਅਬਾਸ ਰਿਜ਼ਵੀ ਸਾਹਿਬ ਪੀਰ ਅਕੀਲ ਮੋਹਸਨ ਨਕਵੀ ਸਾਹਿਬ ਵਸੀਮ ਅਬਾਸ ਹਾਸ਼ਮੀ ਇਫਤਖਾਰ ਉਲ ਹਸਨੈਨ ਜ਼ਾਕਰ ਪੀਰ ਸੈਯਦ ਮੁਸ਼ਤਾਕ ਹੁਸੈਨ ਸ਼ਾਹ ਬੁਖਾਰੀ ਮੈਲਸੀ ਜ਼ਾਕਰ ਜਨਾਬ ਮਲਕ ਮੁੰਤਜ਼ਰ ਮਹਿਦੀ ਇਮਰਾਨ ਅਬਾਸ ਤੁਰਾਬੀ ਅਤੇ ਮੇਰਾ ਖਿਆਲ ਹੈ ਮੈਂ ਮਸਕੀਨ ਵੀ ਹਾਜ਼ਰ ਹੋ ਜੀ 29 ਮਾਰਚ ਹਾਂਜੀ ਇਹ 29 ਮਾਰਚ ਬਿਸ਼ਰਤੇ ਜ਼ਿੰਦਗੀ ਸੈਯਦ ਮੁਹੰਮਦ ਅਬਾਸ ਰਿਜ਼ਵੀ ਸਾਹਿਬ ਜਨਾਬ ਸਰਦਾਰ ਵਸੀਮ ਅਬਾਸ ਖਾਨ ਸਾਹਿਬ ਔਰ ਮੌਲਾਨਾ ਮਲਕ ਮੁਹੰਮਦ ਸਕਲੈਨ ਘੱਲੂ ਸਾਹਿਬ ਪੀਰ ਸ਼ਫਕਤ ਮੋਹਸਨ ਕਾਜ਼ਮੀ ਅਲੀ ਰਜ਼ਾ ਖੋਖਰ ਔਰ ਮਜ਼ਹਰ ਅਬਾਸ ਬੁਖਾਰੀ ਸਾਹਿਬ ਸਾਜਦ ਅਬਾਸ ਅਲੀ ਇਰਫਾਨ ਜ਼ਾਕਰ ਇੰਤਸਾਰ ਮਨਜ਼ੂਰ ਅਤੇ ਮੈਂ ਮਸਕੀਨ ਵੀ ਹਾਜ਼ਰ ਹਾਂ ਮੈਂ ਡਾਲੇ ਤਰਈ ਰਜਬ ਆਸਥਾਨ ਤੁਹਾਨੂੰ ਕਿ ਸਾਰਿਆਂ ਨੂੰ ਪਤਾ ਹੈ ਅਤੇ ਹਾਜ਼ਰੀ ਹੋਏਗੀ 5 ਰਮਜ਼ਾਨ ਜਿਹੜੇ ਜਿਹੜੇ ਵਾਅਦੇ ਹੈ ਜੀ ਮਿਸ਼ਰ ਅਤੇ ਜ਼ਿੰਦਗੀ ਮਾਲਕ ਖੈਰ ਕਰਨ ਹਾਜ਼ਰੀ ਹੋਏਗੀ ਤੁਹਾਡੇ ਵਿਹੜੇ ਆਬਾਦ ਰਹਾ ਤੁਹਾਡੀਆਂ ਨਸਲਾਂ ਆਬਾਦ ਰਹਾ ਜੀ ਨ ਰਹੋ ਪੋਤਰਾ ਅਜ਼ੀਮ ਦਾ ਮੈਂ ਖੁਦ ਵੀ ਅਜ਼ੀਮ ਐਡੀ ਤੇ ਤੂੰ ਬੰਜਰੀ ਨਹੀਂ ਸ਼ੇਰ ਉਹ ਇੱਕ ਨਜ਼ਮ ਲਿਖੀ ਤਾਂ ਉਹਦੇ ਵਿੱਚੋਂ ਨਾ ਮੈਂ ਇੱਕ ਸ਼ੇਰ ਪਿਆ ਚੁਣਦਾ ਸੀ ਮੌਲਾ ਫਰਮਾਇਆ ਜ਼ਮੀਨ ਕਾ ਟੁਕੜਾ ਬਚਾਉਣਾ ਮੇਰਾ ਮਿਆਰ ਨਹੀਂ ਜ਼ਮੀਨ ਕਾ ਟੁਕੜਾ ਬਚਾਉਣਾ ਮੇਰਾ ਮਿਆਰ ਨਹੀਂ ਮੇਰਾ ਇਹ ਜਾਨ ਹੈ ਕਾਫੀ ਤੇਰੀ ਸ਼ਿਫਾ ਕੇ ਲਈ ਜਾਨ ਹੀ ਕਾਫੀ ਹੈ ਵਾਹ ਮਿਹਰਬਾਨੀ ਜੀ ਐਡੀ ਤੇ ਤੂੰ ਬੰਜਰੀ ਨਹੀਂ ਜਿਹੜਾ ਮੈਂ ਕਰੀਮਾ ਤੇਰਿਆਂ ਨਸੀਬਾਂ ਨੂੰ ਮੈਂ
इंज चा वधाणाए तेरे नसीबान मैं इंज चा वधाणाए नबी ते नबी दे अल्लाह दुआ नू बुलाना ਪੁੱਤਰਾਂ ਨਾਲ ਭਰਾਵਾਂ ਨਾਲ ਖਾਨਦਾਨ ਨਾਲ ਅਹਿਲੋ ਅਯਾਲ ਨਾਲ ਦੋਸਤਾਂ ਆਬਾਬਾਂ ਨਾਲ ਸੰਗੀਆਂ ਸਾਥੀਆਂ ਨਾਲ ਪਾਕ ਬੀਬੀ ਤੁਹਾਨੂੰ ਆਬਾਦ ਰੱਖੇ ਨਾਜ਼ੁਕ ਦੌਰ 'ਚ ਤੁਹਾਡੀਆਂ ਇੱਜ਼ਤਾਂ ਵਾਲੇ ਮਹਿਫੂਜ਼ ਫਰਮਾਏ ਸਭ ਤੋਂ ਛੋਟਾ ਜ਼ਾਕਿਰ ਆ ਹੁਸੈਨ ਬਾਦਸ਼ਾਹ ਦੇ ਪੁੱਤਰਾਂ ਨਾਲ ਜ਼ੰਜੀਰ ਜ਼ੰਨਾ ਦੁਆ ਪਿਆ ਮੰਗਦਾ ਸ਼ਾਲਾ ਕਫਨ ਚ ਹੁਸੈਨ ਨੂੰ ਰੋਵੇ ਇਲਾਹੀ ਆਮੀਨ ਅਗਲੀ ਦੁਆ ਪਿਆ ਮੰਗਦਾ ਸ਼ਾਲਾ ਕਬਰ ਚ ਹੁਸੈਨ ਨੂੰ ਰੋਵੇ ਫੈਸਲਾ ਵਾਦਾ ਲਿਆ ਇਸ ਤੋਂ ਵੱਡੀ ਦੁਆ ਤੇਰਾ ਨੌਕਰ ਨਹੀਂ ਮੰਗ ਸਕਦਾ ਸ਼ਾਲਾ ਹੁਸੈਨ ਦੇ ਸਾਹਮਣੇ ਹੁਸੈਨ ਰੋਵੇ ਅਰਮਾਨ ਇਸ ਗੱਲ ਦਾ ਨਹੀਂ ਰੱਜ ਕੇ ਰੁਨੀਆ ਸਕੀਆਂ ਬਹਿਣੀ ਮਿਰਜ਼ਾ ਸਾਹਿਬ ਮੇਰੇ ਸ਼ਾਮ ਅਤੇ ਕਰਬਲਾ ਦੇ ਸੰਗਤੀ ਨੇ ਕਰਬਲਾ ਇੰਨਾ ਹੱਕ ਅਦਾ ਕੀਤਾ ਹੈ ਆਜ਼ਾਦਾਰਾਂ ਦੀ ਖਿਦਮਤ ਕਰਨ ਦਾ ਮੌਲਾ ਅਜਰਤਾ ਫਰਮਾਏ ਪਿਛਲੇ ਸਾਲ ਵੀ ਭਾਈ ਅਲੀ ਰਜ਼ਾ ਇੱਕ ਹੁਕਮ ਕੀਤਾ ਹੈ ਨਾ ਪੂਰਾ ਹੋ ਸਕਿਆ ਇੱਕ ਵੈਣ ਉਹਨਾਂ ਆਖਿਆ ਉਹ ਮੈਂ ਪੜ੍ਹਨ ਲੱਗਾ ਮੁਰੱਬਿਆਂ ਦੀ ਮਾਲਕ ਹੋਵੇ ਜਾਇਦਾਦਾਂ ਦੀ ਵਾਰਸ ਹੋਵੇ ਕਤਾਰ ਨੌਕਰਾਂ ਦੀ ਹੋਵੇ ਭੈਣ ਉਹ ਗਰੀਬ ਹੈ ਜਿਹਦਾ ਬੇਰਾ ਕੋਈ ਨਹੀਂ ਇਹ ਮੌਜਦਾ ਸ਼ਾਮ ਦੀ ਮਲਕਾ ਦਾ ਇਹ ਮੌਜਦਾ ਅਲੀ ਦੀ ਲੁੱਟੀ ਹੋਈ ਧੀ ਦਾ ਭੈਣ ਉਹ ਗਰੀਬ ਹੈ ਜਿਹਦਾ ਅੱਲਾ ਨਾ ਕਰੇ ਕੋਈ ਬਿਰਾ ਨਾਰਾਜ਼ ਹੋਵੇ ਭੈਣ ਨਾਲ ਟੁਰਦੇ ਵੀਰ ਦੀ ਕੰਢ ਵੇਖ ਕੇ ਭੈਣਾਂ ਦੀ ਇਹ ਬੋਲ ਨਾ ਬੋਲ ਮਾਣ ਤੇ ਮੇਰਾ ਨਾ ਦੋ ਹੱਕ ਹੁੰਦੇ ਨੇ ਧੀ ਦੇ ਪੇਕੇ ਵੇੜੇ 'ਚ ਜਿੰਦੀ ਹੋਵੇ ਈਦ ਮਰ ਜਾਵੇ ਤੇ ਕਫਨ ਅਜੇ ਵੀ ਨਾ ਰੋਵੀਏ ਅਜੇ ਵੀ ਨਾ ਮਾਤਮ ਕਰੀਏ ਈਦ ਆਈ ਤੇ ਯਤੀਮ ਹੋ ਗਏ ਜਿੰਦਾ ਅਜੇ ਵੀ ਹੱਥ ਨਹੀਂ ਉੱਠਿਆ ਕਫਨ ਦਾ ਵੇਲਾ ਆਇਆ ਪੇਕੇ ਮੁੱਕ ਗਏ ਸੁਣਦੇ ਆਇਓ ਕਿਤਨੀ ਗਰੀਬ ਹੋ ਗਈ ਬੇਟੀ ਅਮੀਰ ਕੀ ਜ਼ੈਨਬ ਕੇ ਇੱਕ ਲਿਬਾਸ ਮੇ ਕਈ ਸਾਲ
ਹਾਂ ਬਈ ਸਾਰਾ ਮਜਮਾ ਹੁਣ ਮਾਫ਼ ਕਰਿਆ ਹੈ ਜਵਾਨੀ ਮਾਣੋ ਮੇਰੇ ਸਹਿਣ ਦੇ ਮੁਕਾਣੀ ਜਿਹੜੇ ਜਮਾਤਮੀ ਆਇਓ ਇਹ ਇਹ ਕੁਰਾਨ ਤੇ ਮੇਰਾ ਹੱਥ ਹੈ ਜਿੰਨਾ ਕੱਪੜਿਆਂ ਨਾਲ ਜਿੰਨਾ ਕੱਪੜਿਆਂ ਨਾਲ ਕਰਬਲਾ ਹੁਸੈਨ ਨੂੰ ਮਿਲੀ ਹੈ ਨਾ ਉਹਨਾਂ ਕੱਪੜਿਆਂ ਚ ਸੱਜਾਦ ਸ਼ਾਹ ਵਿੱਚ ਦਫਨਾਈ ਚਲ ਗਈਆਂ 13 ਜ਼ਰਬਾਂ ਤੇ ਮੁੱਕ ਗਈ ਜੰਗੇ ਅਸਗਰ 13 ਜ਼ਰਬਾਂ ਤੱਕ ਹੋਈ ਏ ਜੰਗੇ ਅਸਗਰ 13 ਜ਼ਰਬਾਂ ਤੋਂ ਬਾਅਦ ਸ਼ੁਰੂ ਹੋਈ ਏ ਜੰਗੇ ਅਕਬਰ ਇੱਕ ਲਫ਼ਜ਼ ਪੜ੍ਹਾਂ ਜੰਗੇ ਅਕਬਰ ਉਸ ਬੀਬੀ ਲੜੀਏ 18 ਬਿਰਾਵਾਂ ਚੋ ਜਾਂਦੇ ਕੁਝ ਬਿਰਾਵਾਂ ਨੂੰ ਵੀ ਨਾ ਪਤਾ ਸਾਡੀ ਭੈਣ ਦਾ ਕੱਦ ਕਿਤਨਾ ਬੜੇ ਵੱਡੇ ਜ਼ਿਕਰ ਦਾ ਮਾਲਕ ਖੁਸ਼ੀ ਆ ਜਿਹਦਾ ਹੱਥ ਸੀਨੇ ਤੇ ਨਹੀਂ ਆ ਜਿਹੜੀ ਨਾਨੇ ਦੀ ਕਬਰ ਤੇ ਸਲਾਮ ਕਰਨ ਜਾਵੇ ਹਾ ਤੇ ਅੰਧੇਰੀਆਂ ਰਾਤਾਂ ਚ ਬਸ ਵੈਣ ਕਰਾਂ ਆ ਗਿਆ ਨਾ ਜ਼ਾਕਿਰ ਸਾਹਿਬ ਅੱਛਾ ਮੈਂ ਕਿਹਾ ਅਗਰ ਆ ਗਏ ਤੇ ਅੱਗੇ ਆ ਜਾਣ ਮੇਰੀ ਸਹਿਣ ਦਾ ਮਦਾ ਖਾਨ ਹੈ ਬੜੇ ਪਿਆਰੇ ਨੇ ਇਹ ਲੋਕ ਮਿੱਟੀ ਤੇ ਬਹਿ ਕੇ ਰੋਣ ਵਾਲੇ ਇਹ ਦੁਆ ਦਾ ਅਸਰ ਹੈ ਯਾਰਾ ਮੁਹਰਮ ਜਦੋਂ ਵੀਰ ਦੀ ਲਾਸ਼ ਤੋਂ ਲੰਘਦਿਆਂ ਅਲੀ ਦੀ ਧੀ ਆਖਿਆ ਹੀ ਅੱਲਾ ਇੱਕ ਕੌਮ ਪੈਦਾ ਕਰ ਉਹ ਆ ਕੌਮ ਸ਼ੁਰੂ ਹੋ ਗਈ ਜੰਗੇ ਅਕਬਰ ਗੁਲਸ਼ਨੇ ਬਤੂਲ ਦੀਆਂ ਜ਼ਖਮੀ ਕਲੀਆਂ ਸੜੇ ਹੋਏ ਖੈਮਿਆਂ ਦੀ ਖਾਕ ਤੇ ਬਹਾ ਕੇ ਇੱਕ ਮੈਂ ਸਵਾਲ ਤੁਹਾਡੇ ਤੇ ਕਰਨ ਲੱਗਾ ਤਰੇ ਅਜ਼ਾਨਾ ਸ਼ੀਆ ਕੌਮ ਕਬਰ ਵਿੱਚ ਵੀ ਨਹੀਂ ਭੁੱਲ ਸਕਦੀ ਤਰੇਵੇਂ ਅਜ਼ਾਨਾ ਦੇਣ ਵਾਲੇ ਤਰੇਵੇਂ ਅਲੀ ਇੱਕ ਅਜ਼ਾਨ ਹੋਈ 19 ਰਮਜ਼ਾਨ ਦੇਣ ਵਾਲਾ ਇੱਕ ਹੋਈ 10 ਮੁਹਰਮ ਦੇਵਣ ਵਾਲਾ ਅਲੀ ਅਲਮੇ ਅਬਾਸ ਦੀ ਕਸਮ ਹੈ ਮੇਰੇ ਨਜ਼ਦੀਕ ਪਹਿਲੀਆਂ ਦੋਵੇਂ ਅਜ਼ਾਨਾਂ ਸੌਖੀਆਂ ਜੀ ਅਬਾਸ ਜੈਸੇ ਬਹਾਦਰ ਚਾਚੇ ਦੀ ਤਲਵਾਰ ਦੇ ਸਾਏ ਥੱਲੇ ਖਲੋ ਕੇ ਅੱਲਾਹੁ ਅਕਬਰ ਆਖਣਾ ਹੋਰ ਗੱਲ ਹੈ ਸੜੇ ਖੈਮਿਆਂ ਦੀ ਖਾਕ ਤੇ ਖਲੋ ਕੇ ਮਾਂ ਦੇ ਸਿਰ ਤੇ ਚਾਦਰ ਕੋਈ ਨਹੀਂ ਸੱਜਾ ਦਾ ਅੱਲਾਹੁ ਅਕਬਰ ਭਲਾ ਬਈ ਬੜੇ ਹੌਸਲੇ ਨਾਲ ਜੀ ਜੀ ਭਾਈ ਜੀ ਕਰਾਂ ਇਨਸ਼ਾਅੱਲਾ ਮਾਂ ਪਿਓ ਨੂੰ ਨਸੀਬ ਹੋਵੋ ਜ਼ਖਮੀ ਮਾਵਾਂ ਦੇ ਸਾਰੇ ਚੋਂ ਖੂਨ ਵੇਖ ਕੇ ਸਜਾਦ ਆਖਿਆ ਅੱਲਾਹੁ ਅਕਬਰ ਕੀ ਆਖੇ ਆ ਮੁਦੱਸਰ ਇਕਬਾਲ ਹਾਂ ਠੀਕ ਹੈ ਤਰੇਵੇਂ ਅਜ਼ਾਨਾ ਭੁੱਲ ਸਕਦੇ ਹੀ ਨਹੀਂ ਆਓ ਜੀ ਬਿਸਮਿਲ ਮੌਲਾ ਜ਼ਿੰਦਗੀ ਕਰੀ ਤੁਹਾਡਾ ਬਖਤ ਵਾਲਦੈਨ ਨੂੰ ਵੇਖਣਾ ਨਸੀਬ ਹੋਵੇ
مولا بد نظراں تو محفوظ رکھے. شام دی ملکہ زبان وچ اور تاثیر تا پارا دیتا بولو. میں کوئی تواڈے روان واسطے گل نہیں کر رہا, عبادت چ اضافہ ہو جائے, میری بخشش ہو جائے. 18 بھیراواں دی بہن پارا دیتا, علما والے سخی دی مرشد زادی پارا دیتا. ہن تیرا دل آکھے نا ماتم دی اج رات ہے تے ماتم کر لوی, لے آ قرآن تے رکھ میرے سر تے. مرزا جی علی دے پتراں پارا دیتا, علی دیاں دھیاں نہ سُتیاں, فیصلہ باد آلیا آن دی اما پارا دیتا, علی دے سارے پتر دریا دی وڑ تے سم گئے تے اونچا وڑ کر کے علی ائی عباس کلی رہ گئیاں. شاباش شاباش, اللہ تیرے پتراں دی زندگی کرے, اللہ تیری دھیاں دے مقدر صلاح. جی بابا تلوار نال علی دی دھی پارا دیتا, علی دے سارے پتر دریا دی من تے سکھ نال. بسم اللہ پارا دیندیاں دیندیاں نہ سنیا کر, بی بی آخیا اما پتا کر لٹن والا کون ہے. نہ سنیا کر جو بی بی پہچانیا نہیں, پیو دی ایک ایک ادا تو واقف ہے. عالمہ غیر معلمہ اے جملہ ہے جڑا تیرے مزاج دے مطابق ہے, تو ماتم کرنا ہے مینوں پتہ ہے. سامنے بابا آیا ہے نا تے میری سین گردن چکا کیا دن, بابا تو آن دی تکلیف کیوں کیتی ہے, کل میں تواڈے کولوں جو لنگنا. مرحبا مرحبا مرحبا, کل میں تواڈے کولوں جو لنگنا. ہاں فرمایا تو میری حوصلے چ پتراں تو ود دھی, چادر لٹا کے پیکی پگ بچاون والی دھی. مدرس کروال جی اے لفظ سننا, علی فرمائیں دو پتر قربان کر کے قیامت تک پیکی نسل بچاون والی دھی. اللہ دی توحید, نبیاں دی نبوت, اپنی ولایت دی طرفوں تیرے حوصلے نو میں علی سلام کرنا ہے. میں تیرے حوصلے نو سلام. پارا دیندے دیندے پتھراں تے تیراں دے ڈھیر تے نظر پئی, جن دے ہیٹھ مسلماناں حسین نو لکایا ہا دفنایا نا. میں رک گیا بٹی صاحب, میں سوچتا پیا لفظ میں کیویں کر کے پڑھا. شہر دا نام مجھے یاد ہے, میں لینا نہیں. پنجاب وچ ایک شہر ہے, 200 اٹھ گئے پتھراں دا. کتنا
200 ऊंट गया है जिन्दे ते सिर्फ पत्थर हन। मैं पुत्र कुर्बान करा तेरी ना लैन तो फैसला बाद आलिया 200 ऊंट जेड़ा लदी के गए ना इन पत्थरां चो एक पत्थर भी किसे होर ने नहीं लगा, सारे पत्थर हुसैन थे आए। कुछ बंदे सोची पै गए हो ना, कुछ बंदे सोची पै गए हो ना, पत्थरां ते तीरां दा ढेर। बस मैं छोड़न लगा मिंबर। अली रजा जी राजी रहना, सैयदा राजी रहे। भैन भिरा नाल गल कीती है शामे गरीबां, शामे गरीबां औखी रात अली दीदी ते पारा देंदे देंदे सामने भी सैन फरमाया वीर वे मैं अज दी मैं थोड़ी आवाज ज्यादा कर ए मौजज़ा सैन दा अजे 70 पूरी नहीं पड़ी अद्धे तो ज्यादा मजमे मातम कीता है मेरिया मावां बहना मुर्शद दादियां अल्लाह तुहाडे पेके माण सलामत रखे तुहाडे हिस्से दी सतरे बहन भिरा नूं पिया दिए वीर वे मैं अज दी तैयारी कर मातम दी जदा बहन मेरा नु आखे वे वीर मैं आज दी रात दी मेहमान कोई शाम सुनी दिए मेरी डिठी होई कोई नहीं हली है कबर भिरा दी कबर या खाना है कबर या खाना तेन अजे भी समझ नहीं आई अलम की कसम में 9 जगह तो हुसैन की लाश करवट बदली कटिया रगाई चवैन सरद कुरान चा के खड़ी रही है अखा नाल जरबा गिनती रही है अल्लाह के ना ते बहन डसा 13वीं जरब तो बाद किवें गुजरी है जिस अजे तक मातम नहीं किया दो बेहद सर ते रखे ते बहन भिरा नु पिया दी वे वीर तेन केड़ा केड़ा दुख सुनावा सर तेरे पुत्र दे नेज़ा ते चाड़े ने नेज़ा ते चाड़े ने सुगरा दे खतरे हौसला बेटा हौसला अच्छा आज मातम दी रात एक बारी कल्ला बह के सोची जो सर ने जिद चढ़दा किवें एक बारी कल्ला सोची सर ने देते चढ़दा किवें तुहाडे डर दी वजह तो जाकर मसाहिब घट पड़दे मसाहिब औखत इमाम जमाना रत पर आउंदे हां
ਕੁਝ ਕਦਮਾਂ ਤੇ ਖੜੀ ਹੈ ਅਕਬਰ ਦੀ ਮਾਂ ਇਹਨਾਂ ਅਲੀ ਅਕਬਰ ਦਾ ਸਰ ਹੁਸੈਨ ਦੇ ਸੀਨੇ ਤੇ ਰੱਖ ਕੇ ਕੱਢਿਆ ਹੱਥ ਖੋਲ ਸ਼ਾਲਾ ਜਵਾਨੀ ਮਾੜੇ ਇਜਾਜ਼ਤ ਦਿਓ ਤੇ ਪੜਾ ਮਸਾਇਬ ਹਾਂ ਬਾਈ ਜੇ ਨੌਜਵਾਨ ਬਰਦਾਸ਼ਤ ਕਰੋ ਮੁਦੱਸਰ ਇਕਬਾਲ ਗਜ਼ਨਫਰ ਅਬਾਸ ਗੋਂਦਲ ਦੀ ਵਰਸੀ ਤੇ ਮੈਂ ਦੋ ਸਤਰਾਂ ਪੜ੍ਹਨੀ ਗਵਾਓ ਇਸ ਗੱਲ ਦੇ ਮੈਂ ਤ੍ਰੀਜੀ ਸਤਰ ਨਹੀਂ ਪੜ੍ਹਨੀ ਪਤਾ ਨਹੀਂ ਜਵਾਨਾਂ ਕਿਵੇਂ ਬਰਦਾਸ਼ਤ ਕਰਨੀ ਹੈ ਮਾਵਾਂ ਦੀਆਂ ਝੋਲੀਆਂ ਚ ਮਸਾਇਬ ਸੁਣਿਆ ਨੇ ਆਦਾ ਪਿਆ ਨਾ ਵੀਰ ਮਰਾ ਕੇ ਸ਼ਾਮ ਦੇ ਪਾਸੇ ਗਈਆਂ ਅਲਮ ਦੀ ਕਸਮੇ ਹਨ ਸਰ ਪੁੱਤਰਾਂ ਦੇ ਨੇਜ਼ਿਆਂ ਤੇ ਥੱਲੇ ਮਾਵਾਂ ਤੁਰਦੀਆਂ ਉਹ ਵਿਸ਼ਿਆ ਜਿਸ ਬਾਤਮ ਨਹੀਂ ਕੀਤਾ ਹੌਸਲਾ ਹੌਸਲਾ ਜੀ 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 ਬਾਬਾ ਹਨ ਸਰ ਪੁੱਤਰਾਂ ਦੇ ਨੇਜ਼ਿਆਂ ਤੇ ਥੱਲੇ ਮਾਵਾਂ ਨਾ ਯਾਰ ਮਜਬੂਰ ਨਾ ਕਰ ਮਜਬੂਰ ਅੱਛਾ ਅੱਛਾ ਤੁਸਾਂ ਜੋ ਹੱਥ ਬੱਧੇ ਨੇ ਆਦਨ ਤਰੀ ਜੀ ਸਦਰ ਬਲ ਪੜਾ ਚਾ ਬੀਬੀ ਬਾਗ ਦਾ ਵਾਸਤਾ ਨੌਜਵਾਨ ਬਰਦਾਸ਼ਤ ਕਰਨਾ ਜਿਤਨੇ ਸੈਦ ਹੋ ਤੁਹਾਡੀ ਕਨੀਜ਼ ਦਾ ਪੁੱਤਰ ਆ ਦਿਓ ਇਜਾਜ਼ਤ ਤਰੀ ਜੀ ਸਦਰ ਪੜਾ ਜਾ ਆਦਾ ਪਿਆ ਰਾਤ ਸਿਰ ਦੀ ਆ ਗਈ ਉਹ ਪੈਰ ਵਿੱਚ ਉਹ ਜਗ੍ਹਾ ਪੇਸ਼ ਕਚਾਰੀ ਪਕੜ ਲਓ ਨਾ ਪਕੜ ਲਓ ਹੌਸਲਾ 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 ਭਾਈ ਹੌਸਲਾ ਹੌਸਲਾ ਸੱਤਰ ਹੌਸਲਾ ਮੈਂ ਨਾ ਦੀ ਰਹੀ ਵੇ ਵੀਰ ਤੁਸਾਂ ਸ਼ਹਾਦਤ ਪੜ੍ਹਨੀ ਹੈ ਆਉਣ ਤੇ ਮੁਹੰਮਦ ਦੀ ਪਾ ਕੰਮਾਂ ਦੀ ਆ ਮੇਰਾ ਲਮ ਤੇ ਹੱਥੀ ਜਿਹੜਾ ਜ਼ਖਮੀ ਆਈ ਹੁਸੈਨ ਹੁਸੈਨ ਤੇ ਉਹ ਜ਼ਿਆਦਾ ਜ਼ਖਮੀ ਆਈ ਆਉਣ ਦੀ ਮਾਂ ਝੱਲ ਝੱਲ ਨੇਜ਼ੇ ਤੇਰੇ ਪੁੱਤਰ ਬਚਾਨੇ ਪੁੱਤਰ ਬਚਾਨੇ ਬਾਕਰ ਸੱਜਾ ਹੁਸੈਨ ਹੋ ਗਈ ਹਾਜ਼ਰੀ ਹੋ ਗਈ ਮੇਰੀ ਹਾਜ਼ਰੀ ਫੈਸਲਾਬਾਦ ਆਲਿਆ ਇਹਨਾਂ ਕਲਮਾ ਪੜਨ ਆਲਿਆ ਇਤਨਾ ਅਲੀ ਦੇ ਪੁੱਤਰਾਂ ਨੂੰ ਨਹੀਂ ਮਾਰਿਆ ਜਿਤਨਾ ਅਲੀ ਦੀਆਂ ਧੀਆਂ ਨੂੰ ਮਾਰਿਆ ਜਿਹਨਾਂ ਝੋਲੀਆਂ ਚ ਪੁੱਤਰ ਨਹੀਂ ਮੰਗ ਲਵਿਆ ਮੈਂ ਸੱਤਰ ਪੜਨ ਲੱਗਾ ਬਜ਼ੁਰਗ ਜ਼ਾਕਰ ਤੁਰ ਗਿਆ ਕਬਰਾਂ ਚ ਮੁਦੱਸਰ ਇਕਬਾਲ ਜਿਹਨਾਂ ਕੋਲ ਪੁੱਤਰ ਨਹੀਂ ਮੰਗ ਲਵੇ ਔਖੀ ਦੁਆ ਮੰਗ ਲਵੇ ਮੈਂ ਸ਼ਾਮੇ ਗਰੀਬਾਂ ਦਾ ਚਾਚਾ ਜੀ ਵਹਿਣ ਪੜਿਆ ਏ ਇਹਦੇ ਵਹਿਣ ਕੀਤੀ ਹੈ ਮੇਰਾ ਨਾਲ ਗੱਲ ਵੀਰ ਮੈਂ ਅੱਜ ਦੀ ਰਾਤ ਮਹਿਮਾਨ ਅੱਲਾ ਦੀ ਕਸਮ ਦਰਿਆ ਦੇ ਕਿਨਾਰੇ ਇੱਕ ਮੰਦਰ ਬਣਿਆ ਕਾਇਨਾਤ ਹੱਲਣ ਲੱਗ ਪਈ ਹੈ ਕਿਹੜਾ ਸ਼ੀਆ ਜਿਹੜਾ ਮਾਤਮ ਨਾ ਕਰੇ ਆਦਾ ਪਿਆ ਰਿਹਾ ਪੁੱਛਦਾ ਫਜ਼ਲ ਕਦਮਾਂ ਤੇ ਹੱਥ ਲਾ ਕੇ ਮਾਤਮ ਘਰ ਗਿਆ ਜਾ ਤੇਰੇ ਪਿਉ ਦਾ ਕਾਤਲ ਕਿਉਂ ਹੱਸਦਾ ਮੇਰੇ ਪਿਉ ਦੀ ਲਾਸ਼ ਅੱਬਾ
غریب ہو گئی تھی علی ممنیت